बहुत ही सत्कार जो डॉक्टर तिल्लों साहब, मदर्शन तिल्लों जी, पत्रकार सुखदेव सिंह जी, एडवोकेट सेखों साहब, ते मंच ते बरान बिराजमान होर बहुत पंजाब दो हितां वास्ते, पंजाब दे हित वास्ते जो पंजाब हितैषी दोस्त जां भैणां बैठियां ने, मेरे सामने जो भी पंजाब प्रति चिंतित लोग सज्जन बैठे ने, मैं उन्हां दा इस मीटिंग लई बहुत शुक्रगुजार हाँ कि उन्होंने अज एक जिहे मौके सरदार गुरदर्शन उन्हां दी हिम्मत नाल, उन्हां दी पहलकदमी ते एक गंभीर विषय ते इकट्ठे होण दा ते चर्चा करन दा ते कोई सांझ बनाउण दा जो यतन कीता हैगा है वो मैं बहुत सलाहनयोग कदम हैगा है। दरअसल पंजाब जिस संकट फस गया हैगा है और पंजाब दा जो चतरफा संकट हैगा, पंजाब दी नशियां तो लैके किसानी तक, बेरोजगारी तो लैके वातावरण तक, विद्या तो लैके सेहत तक, जो दिन पर दिन जो पंजाब दी हाल, जो पंजाब किसी वेले देश भर दा एक नंबर सूबा होया करदा सीगा, किवें हौली हौली वह पंजाब रसातल च गया, किवें हौली हौली पंजाबी कौम धड़ियां च वंडी गई, तो उस वंड नूं उत्साहित करन लई जिहड़ियां इतिहासिक त्रेड़ां सीगियां उन्हां नूं दरारां च तब्दील किया गया और पंजाबी कौम नूं बहुत बुरी तरह पाटो धार दा शिकार बना दिता हैगा, जिस करके असी पंजाबी पिछले 70 साल तो लुट्टे भी जाते रहे ते कुट्टे भी जाते रहे। अज पंजाब विच जो पंजाबी समाज ते पंजाबी सियासत जिस पाटो धार दा शिकार हैगी है, जिस टुट भज दा शिकार हैगी है, चाहे वह कोई भी धिर होवे, उहदे चलदिआं अज पंजाबी कौम दी जो एका हैगा, एकता हैगी है, उत्थों जिहड़ी गल है वह शुरू करनी बनती हैगी है कि पंजाब नूं एक पंजाबी कौम नूं एक होकर इस संकट चों निकलण वास्ते उपराले करने पैणे हैगे है। इस गल च कोई शक नहीं कि पंजाबी कौम दी एकता नूं तोड़न वास्ते बहुत साजिशां होईआं ने, बहुत गोंदां गुंदियां गईआं ने और उहदे जिहड़े नतीजे भी जो पंजाब दे उल्ट भुगते ने। मैं अक्सर जिक्र करदा कि जेकर काहड़ दी जनगणना विच पंजाब विरोधी कुछ ताकतां ने, जिन्हां 'च मैनूं नां लैण 'च कोई चिकचाहट नहीं हैगी है, खास तौर पर हिंदू महासभा, आर्य समाज, RS ते जन जो उस वेले जनसंघ हुंदा जो बाद 'च भाजपा बनिया, जनसंघ ने जिस तरह हिंदू वीरां नूं बरगला के पंजाबी हिंदू वीरां नूं अपनी मात भाषा तों मुनकर कराया, और जिथे मेरे को अंकड़े मौजूद ने इंडियन गजट दे, जिथे 1931 की जनगणना विच जदों पंजाब कट्ठा सीगा, जदों पंजाब कटक तो लैके दिल्ली तक पंजाब सीगा, महज 864 बंदे ने अपनी मात भाषा हिंदी लिखाई सीगी, सन 61 की जनगणना विच उस दुष्प्रचार करके पंजाबी कौम दीआं त्रिड़ां नूं दरारां तब्दील करन वास्ते और पंजाबी कौम च फुट पाउण वास्ते जो साज रची गई हैगी है, उस दे नतीजे वजों पंजाब दे 28% हिंदू भरावां दी वसों ने अपनी मात भाषा हिंदी लिखाई हैगी है, जिहड़ा कि एक बहुत ही सानूं नुकसानदेह साबित होया। जेकर अंबाले दी मात भाषा पंजाबी हुंदी जिहड़ी कि हैगी है, पंजाब च 28-30 उप बोलियां ने, कांगड़े भी पंजाबी हैगा है, धर्मशाला भी पंजाबी हैगा है, करनाल तक पंजाबी हैगी है, आराम नाल करनाल तक पंजाबी, उप भाषावां ने थोड़े बहुते फर्क नाल, पर कुल मिला के साड़ी मात भाषा जी इस सारे खिते दी पंजाबी सीगी। जेकर अंबाले दी मात भाषा जां अंबाले दे पिंडां दी मात भाषा, कुरुक्षेत्र दी मात भाषा जिहड़ी कि हुण भी साडे कोल, मेरे को मरीज़ आते हैं, बहुत लोगों को मिलता प्रैक्टिकली पंजाबी बोलते हैं, वो उन्हां दी जिहड़ी सारी एक्सेंट हैगी पंजाबी हैगी है, तो जेकर पंजाबी लिखाई हुंदी तां चंडीगढ़ दा मुद्दा ही पैदा, मसला ही पैदा नहीं सी हुंदा, चंडीगढ़ कुदरती चंडीगढ़ पंजाब दा हिस्सा होना सीगा। सो सरदार कौमेदार होरां कोल जे तुसीं विस्तार सुनो कि सन 61 तो लैके पंजाब पुनर्गठन जिहड़ा एक्ट बनिया उदों तक की साजिशां होईयां, किस तरह अलग अलग
ਖਿੱਤਿਆਂ ਵਿੱਚ ਕਿਹੜੀਆਂ ਕਿਹੜੀਆਂ ਤਾਕਤਾਂ ਸਰਗਰਮ ਸੀਗੀਆਂ ਜਿਨ੍ਹਾਂ ਨੇ ਪੰਜਾਬੀ ਕੌਮ ਨੂੰ ਪਾੜਨ ਵਿੱਚ ਜਾਂ ਪੰਜਾਬੀ ਭਾਸ਼ਾ ਦੇ ਸਵਾਲ 'ਤੇ ਪੰਜਾਬੀਆਂ ਨੂੰ ਵੰਡਣ ਵਿੱਚ ਇੱਕ ਅਹਿਮ ਭੂਮਿਕਾ ਅਦਾ ਕੀਤੀ, ਜਿਸ ਕਰਕੇ ਨਾ ਸਿਰਫ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰਹਿ ਕੇ ਪੰਜਾਬ ਦੀ ਰਾਜਧਾਨੀ ਕਿਸੇ ਜਿਹੜੀ ਕਿਸੇ ਸੂਬੇ ਦਾ ਸਿਰ ਹੁੰਦਾ ਹੈਗੀ, ਤਾਜ ਹੁੰਦਾ ਹੈਗਾ, ਉਹਦੀ ਸੱਭਿਆਚਾਰਕ ਕਲਚਰਲ ਉਹਦੀ ਕਲਚਰਲ ਕੈਪੀਟਲ ਹੁੰਦੀ ਹੈਗੀ ਹੈ, ਉਹਦਾ ਮਤਲਬ ਉਹਦੀ ਇੱਕ ਇੱਕ ਉਹਦਾ ਸਿਰ ਦਾ ਤਾਜ ਹੁੰਦਾ ਹੈਗਾ, ਉਹ ਸਾਡੇ ਕੋਲ ਖੋਈ ਗਈ ਹੈਗੀ ਹੈ ਅਤੇ ਪੰਜਾਬੀ ਬੋਲਦੇ ਇਲਾਕੇ ਉਹ ਸਾਡੇ ਕੋਲ ਖੋਏ ਗਏ ਹੈਗੇ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਤੋਂ ਵੀ ਕਿਤੇ ਪਹਿਲਾਂ ਜੋ ਪੰਜਾਬ ਦੇ ਪਾਣੀਆਂ ਦੀ ਜੋ ਲੁੱਟ ਹੈਗੀ ਹੈ, ਜਿਹੜਾ ਪੰਜਾਬ ਪੰਜ ਆਬ ਜਿਹੜਾ 47 ਆਬ ਬਣ ਕੇ ਰਹਿ ਗਿਆ, ਸਤਲੁਜ, ਰਾਵੀ ਅਤੇ ਬਿਆਸ, ਉਹਨਾਂ ਤਿੰਨਾਂ ਦਰਿਆਵਾਂ ਦਾ ਜੋ ਕੁੱਲ ਪਾਣੀ ਸੀਗਾ ਉਹ ਤਕਰੀਬਨ 1,60,62,00,000 ਏਕੜ ਪਾਣੀ ਸੀਗਾ। ਉਹਦੇ 'ਚੋਂ ਇੱਕ ਸਾਜਿਸ਼ ਤਹਿਤ ਪੰਜਾਬ ਨੂੰ ਪਾਣੀ ਤੋਂ ਵਿਰਵਾ ਕਰਨ ਵਾਸਤੇ, ਔਰ ਜਦਕਿ ਪੰਜਾਬ 'ਚ ਖੁਦ ਅਜੇ 60% ਦੇ ਕਰੀਬ ਜਿਹੜੀ ਜਿਹੜਾ ਚੜ੍ਹਦਾ ਪੰਜਾਬ ਸੀਗਾ ਉਹ ਜ਼ਮੀਨ ਪਾਣੀ ਮੰਗਦੀ ਸੀਗੀ, ਉਹ ਜ਼ਮੀਨ ਬੰਜਰ ਸੀਗੀ, ਉਸਨੂੰ ਪਾਣੀ ਦੇਣ ਦੀ ਬਜਾਏ ਰਾਜਸਥਾਨ ਨੂੰ ਇੱਕ ਸਾਜਿਸ਼ ਤਹਿਤ ਪਾਣੀ ਦੇ ਦਿੱਤਾ ਗਿਆ, ਅਤੇ ਉਹ ਵੀ ਬਿਨਾਂ ਮੁਆਵਜ਼ੇ ਤੋਂ। ਇੱਥੇ ਵਰਨਣਯੋਗ ਹੈਗਾ ਕਿ 1947 ਤੋਂ ਪਹਿਲਾਂ ਜਦੋਂ ਮਹਾਰਾਜਾ ਬੀਕਾਨੇਰ ਨੇ ਅੰਗਰੇਜ਼ਾਂ ਨੂੰ ਕਿਹਾ ਕਿ ਮੈਨੂੰ ਪੰਜਾਬ ਤੋਂ ਪਾਣੀ ਲੈ ਦਿਓ, ਤਾਂ ਅੰਗਰੇਜ਼ਾਂ ਨੇ ਸਪੱਸ਼ਟ ਕਿਹਾ ਕਿ ਤੁਹਾਨੂੰ ਪੰਜਾਬ ਤੋਂ ਪਾਣੀ ਮੈਂ ਰਿਕੁਐਸਟ ਕਰ ਸਕਦਾ, ਪਰ ਤੁਹਾਨੂੰ ਪੰਜਾਬ ਦੇ ਪਾਣੀ ਦਾ ਮੁਆਵਜ਼ਾ ਦੇਣਾ ਪੈਣਾ ਹੈਗਾ। ਔਰ ਗੰਗ ਕਨਾਲ ਰਾਹੀਂ ਪਾਣੀ ਜਦੋਂ ਜਾਣ ਲੱਗਿਆ ਤਾਂ ਅੰਗਰੇਜ਼ ਬਕਾਇਦਾ 30-35 ਸਾਲ ਪੰਜਾਬ ਨੂੰ ਮੁਆਵਜ਼ਾ ਦਿੰਦੇ ਰਹੇ। ਇਕੱਲਾ ਬੀਕਾਨੇਰ ਨਹੀਂ, ਮਹਾਰਾਜਾ ਨਾਭਾ, ਮਹਾਰਾਜਾ ਪਟਿਆਲਾ ਅਤੇ ਮਹਾਰਾਜਾ ਜੀਂਦ, ਇਹਨਾਂ ਨੂੰ ਵੀ ਜਦੋਂ ਪੰਜਾਬ ਨੇ ਪਾਣੀ ਦਿੱਤਾ ਤਾਂ ਪੰਜਾਬ ਨੂੰ ਇਹਨਾਂ ਨੂੰ ਮੁਆਵਜ਼ਾ ਅਦਾ ਕਰਨਾ ਪਿਆ। ਔਰ ਜਦ ਤੱਕ ਪੈਪਸੂ ਮਰਜ ਨਹੀਂ ਹੋਇਆ ਉਦ ਤੱਕ ਇਹ ਰਿਆਸਤਾਂ ਪੰਜਾਬ ਨੂੰ ਮੁਆਵਜ਼ਾ ਅਦਾ ਕਰਦੀਆਂ ਰਹੀਆਂ। ਜਿਹੜੀ 1955 ਵਿੱਚ ਸਾਊਥ ਬਲੋਕ 'ਚ ਮੀਟਿੰਗ ਹੋਈ ਹੈ 29 ਜਨਵਰੀ ਨੂੰ, ਤੁਸੀਂ ਹੈਰਾਨ ਹੋਵੋਗੇ, ਉਹ ਕੋਈ ਸੰਵਿਧਾਨਕ ਮੀਟਿੰਗ ਨਹੀਂ ਸੀ, ਕੋਈ ਸੰਵਿਧਾਨਕ ਦਰਜਾ ਨਹੀਂ ਸੀ, ਕੋਈ ਕਾਇਦਾ ਸਮਝੌਤਾ ਨਹੀਂ ਸੀਗਾ। ਰਾਜਸਥਾਨ 'ਚ ਮੁੱਖ ਮੰਤਰੀ ਪੰਜਾਬ ਦਾ ਮੁੱਖ ਮੰਤਰੀ ਕਾਂਗਰਸ ਸੀਗਾ, ਪੰਜਾਬ 'ਚ ਮੁੱਖ ਮੰਤਰੀ ਕਾਂਗਰਸ ਸੀਗਾ, ਦਿੱਲੀ 'ਚ ਖੁਦ ਕਾਂਗਰਸ ਦੀ ਸਰਕਾਰ ਸੀ, ਕੇਂਦਰੀ ਮੰਤਰੀ ਸੀਗਾ, ਸਿੰਚਾਈ ਮੰਤਰੀ ਸੀਗਾ, ਤਿੰਨਾਂ ਨੇ ਟੇਬਲ 'ਤੇ ਬੈਠ ਕੇ ਪਾਣੀ ਦੇ ਲਕੀਰਾਂ ਵਾਧੀਆਂ ਕਿ ਆਹ ਪਾਣੀ ਰਾਜਸਥਾਨ ਨੂੰ, ਆਹ ਪਾਣੀ ਪੰਜਾਬ ਨੂੰ। ਜਦਕਿ ਹਿੰਦੁਸਤਾਨ ਦਾ ਖੁਦ ਨਾ ਤਾਂ ਕੌਮਾਂਤਰੀ ਰਿਪੇਰੀਅਨ ਕਾਨੂੰਨ ਅਤੇ ਨਾ ਹਿੰਦੁਸਤਾਨ ਦਾ ਕਾਨੂੰਨ ਇਹ ਅਲਾਓ ਕਰਦਾ, ਇਸ ਗੱਲ ਦੀ ਇਜਾਜ਼ਤ ਦਿੰਦਾ ਹੈਗਾ ਕਿ ਕੇਂਦਰ ਰਾਜਾਂ ਦੇ ਪਾਣੀ ਵੰਡੇ, ਕਿਉਂਕਿ ਵਾਟਰ ਇਜ਼ ਅ ਸਟੇਟ ਸਬਜੈਕਟ, ਜਿਹੜਾ ਪਾਣੀ ਹੈ ਰਾਜ ਦਾ ਵਿਸ਼ਾ ਹੈਗਾ, ਇਹ ਸਾਡਾ ਵਿਸ਼ਾ, ਰਾਜਾਂ ਦਾ ਵਿਸ਼ਾ ਹੈਗਾ, ਪਾਣੀ ਕਿਵੇਂ ਵਰਤਣੇ ਹੈ, ਉਹਨਾਂ ਦੀ ਕਿਵੇਂ ਵੰਡਣੇ ਹੈਗੇ ਹੈ, ਉਹ ਰਾਜ ਦੇ ਕਿਵੇਂ ਵਿਉਂਤਣੇ ਹੈਗੇ ਹੈ, ਉਹ ਰਾਜ ਦਾ ਵਿਸ਼ਾ ਹੈਗਾ ਹੈ। ਉਸ ਦੇ ਰਾਜ ਦੇ ਵਿਸ਼ੇ ਦਖਲ ਅੰਦਾਜ਼ੀ ਕਰਕੇ, ਬਿਲਕੁਲ ਗੈਰ ਸੰਵਿਧਾਨਕ ਤਰੀਕੇ ਨਾਲ ਦਖਲ ਅੰਦਾਜ਼ੀ ਕਰਕੇ, ਪੰਜਾਬ ਦਾ ਜੋ ਬਹੁਤ ਵੱਡਾ ਹਿੱਸਾ 80 ਲੱਖ ਏਕੜ ਫੁੱਟ ਪਾਣੀ, 80 ਲੱਖ ਏਕੜ ਫੁੱਟ ਪਾਣੀ, ਯਾਨੀ ਕਿ ਹੱਦ ਤੋਂ ਵੱਧ ਪਾਣੀ, ਉਹ ਰਾਜਸਥਾਨ ਨੂੰ ਬਿਨਾਂ ਕਿਸੇ ਮੁਆਵਜ਼ੇ ਦਿੱਤਾ ਗਿਆ। ਔਰ ਬੜੀ ਇੰਟਰਸਟਿੰਗ, ਬੜੀ ਦਿਲਚਸਪ ਗੱਲ ਹੈਗੀ ਹੈ ਕਿ ਜੇ ਉਸ ਪਾਣੀ ਵਿੱਚ ਜੋ ਸਮਝੌਤਾ ਕੀਤਾ ਕਾਗਜ਼ 'ਤੇ ਬੈਠ ਕੇ, ਇੱਕ ਕਾਗਜ਼ ਜਿਹਾ ਹੈਗਾ, ਇੱਕ ਜਿਹਦੀ ਕੋਈ ਕਾਨੂੰਨੀ ਵੈਧਤਾ ਨਹੀਂ ਹੈਗੀ ਹੈ, ਉਸ ਉੱਤੇ ਲਿਖਿਆ ਕਿ ਇਹ ਪਾਣੀ ਦੇ ਮੁੱਲ ਬਾਰੇ ਅਗਲੀ ਮੀਟਿੰਗ ਤੈਅ ਕਰੂਗੀ, ਕਿ ਪਾਣੀ ਕਿਸ ਭਾਅ ਦੇਣਾ ਹੈਗਾ, ਅਗਲੀ ਮੀਟਿੰਗ ਤੈਅ ਕਰੂਗੀ। ਸਾਡੇ ਕੋਲ ਕਾਪੀ ਪਈ ਹੈ ਉਸ ਤਥਾ ਕਥਿਤ ਐਗਰੀਮੈਂਟ ਦੀ, ਜਿਹਦੀ ਕੋਈ ਸੰਵਿਧਾਨਕ ਮੈਂ ਜ਼ਿਕਰ ਕੀਤਾ ਵੈਧਤਾ ਨਹੀਂ ਹੈਗੀ ਹੈ। ਉਹ ਪਾਣੀ ਦਾ ਮੁੱਲ 5ਵੀਂ ਕਲਾਉ 'ਚ ਲਿਖਿਆ ਕਿ ਅਗਲੀ ਮੀਟਿੰਗ ਤੈਅ ਕੀਤੇ ਹੋਊਗਾ। ਔਰ 5,545,100+18 ਸਾਲ ਬਾਅਦ ਵੀ ਉਹ ਮੁੱਲ ਤੈਅ ਕਰਨ ਵਾਸਤੇ, ਮੁਆਵਜ਼ਾ ਤੈਅ ਕਰਨ ਵਾਸਤੇ ਅਗਲੀ ਮੀਟਿੰਗ ਹੁਣ ਤੱਕ ਨਹੀਂ ਹੋਈ। ਸੋ ਜਿਸ ਬੇਕਿਰਕੀ ਨਾਲ ਪੰਜਾਬ ਦਾ ਪਾਣੀ ਲੁੱਟਿਆ ਗਿਆ, ਜਿਸ ਤਰ੍ਹਾਂ ਸਾਰੇ ਅੰਤਰਰਾਸ਼ਟਰੀ ਜੋ ਰਿਪੇਰੀਅਨ ਕਾਨੂੰਨ ਹੈਗੇ ਹੈ, ਔਰ ਖੁਦ ਭਾਰਤੀ ਸੰਵਿਧਾਨ ਨੂੰ, ਭਾਰਤੀ ਸੰਵਿਧਾਨ ਦੀ ਧਾਰਾ 262 'ਚ ਇਹ ਸਾਫ਼ ਲਿਖਿਆ ਗਿਆ ਹੈਗਾ ਕਿ ਕੇਂਦਰ ਰਾਜਾਂ ਦੇ ਪਾਣੀਆਂ ਦੇ ਮਾਮਲੇ ਦਖਲ ਨਹੀਂ ਦੇ ਸਕਦਾ, ਸਿਰਫ ਇੱਕੋ ਹੀ ਹਾਲਤ ਦਖਲ ਦੇ ਸਕਦਾ, ਉਹ ਹੈਗਾ ਕਿ ਜੇ ਕੋਈ ਦਰਿਆ ਅੰਤਰਰਾਜੀ ਹੋਵੇ, ਇੱਕ ਤੋਂ ਵੱਧ ਰਾਜਾਂ 'ਚੋਂ ਲੰਘਦਾ ਹੋਵੇ, ਔਰ ਉਹ ਰਾਜ ਵੰਡੇ ਜਾਣ, ਔਰ ਉਹ ਰਾਜ ਆਪਸੀ ਸਹਿਮਤੀ ਨਾਲ ਕੋਈ ਆਪਸ ਵਿੱਚ ਪਾਣੀ ਵੰਡ ਨਾ ਕਰ ਸਕਣ, ਤਾਂ ਕੇਂਦਰ ਇੱਕ ਟ੍ਰਿਬਿਊਨਲ ਦਾ ਗਠਨ ਕਰ ਸਕਦਾ ਜਿਹੜਾ ਪਾਣੀ ਦੀ ਨਿਆਂਪੂਰਕ ਵੰਡ ਦੇ ਵਿੱਚ ਸਹਾਈ ਹੋ ਸਕਦਾ ਹੈਗਾ। ਉਹ ਤੋਂ ਇਲਾਵਾ ਕੇਂਦਰ ਕੋਲ ਹੱਕ ਹੀ ਨਹੀਂ ਸੀਗਾ ਕਿ ਉਹ ਪੰਜਾਬ ਦੇ ਪਾਣੀ ਕਿਸੇ ਵੀ ਰਾਜ ਨੂੰ, ਉਹ ਚਾਹੇ ਬਾਅਦ 'ਚ ਹਰਿਆਣੇ ਦਿੱਤੇ ਹੈਗੇ ਆ, ਚਾਹੇ ਦਿੱਲੀ ਨੂੰ ਜਾ ਰਿਹਾ ਹੁਣ, ਚਾਹੇ ਉਹ ਚੰਡੀਗੜ੍ਹ ਨੂੰ ਵੀ ਆ ਰਿਹਾ ਹੈਗਾ, ਚਾਹੇ ਉਹ ਰਾਜਸਥਾਨ ਨੂੰ, ਵੱਡਾ ਹਿੱਸਾ ਰਾਜਸਥਾਨ ਨੂੰ ਜਾ ਰਿਹਾ ਹੈਗਾ, ਉਹ ਵੀ ਬਿਨਾਂ ਕਿਸੇ ਮੁਆਵਜ਼ੇ ਤੋਂ। ਇਹ ਪੰਜਾਬ ਨੂੰ ਜੋ ਅੱਜ ਪੰਜਾਬ ਦੀ ਹਾਲਤ ਹੈਗੀ ਹੈ, ਜੋ ਨਾਸਾ ਦੇ ਵਿਗਿਆਨੀ ਕਹਿ ਰਹੇ ਹੈਗੇ ਹੈ, ਜੋ ਬ੍ਰਿਟੇਨ ਦੇ ਭੂ ਵਿਗਿਆਨੀ ਕਹਿ ਰਹੇ ਹੈਗੇ ਹੈ, ਜੋ ਭਾਰਤ ਦੇ ਭੂ ਵਿਗਿਆਨੀ ਵਾਰਨਿੰਗ ਦੇ ਰਹੇ ਹੈਗੇ ਹੈ ਕਿ ਪੰਜਾਬ ਦੇ ਤਕਰੀਬਨ 85% ਬਲੋਕ
जोन 5 च डार्क जोन च पहुँच चुके है और जिस रफ्तार नाल पंजाब अपने जमीन दोस पानी का झोना पालन वास्ते खेती वास्ते दोहन कर रहा है कढ रहा जमीन तो बाहर कढ रहा जेकर इसे रफ्तार नाल पंजाब अपने जमीन दोस पानी का दोहन करता रहा तो आने वाले 25 to 30 साल तक यह पंजाब बंजर बन जाऊगा रेगिस्तान बन जाऊगा और समुचे पंजाब नूं हिजरत करन दी जरूरत पै सकती है। सो पंजाब वास्ते होने का संकट है, पंजाब वास्ते भविख का संकट है, पंजाब की एग्जिस्टेंस एक की इस धरती उत्ते अज ते 40 साल नूं पंजाब ना की कोई पंजाब या पंजाबी या पंजाबीयत ना की कोई सभ्यता कोई हो कोई कोई वसों कोई एक एक एक, एक जी साडा एक कहना शाना मत्ता साडा पंजाब सीगा हर पक्षों असी एक नंबर ते सीगे मतलब कोई तुसी कल्चर पक्षों लै लो ज्ञान पक्षों लै लो तुसी खेतीबाड़ी पक्षों लै लो पानी नाल सरसार धरती सीगी हरियाली नाल सरसार धरती सीगी अज वो धरती का जो हाल हैगा है चाहे तो वह हरे इनकलाब के तजर्बे ने इन्हों मिट्टी भी जहर बनाती आसमान भी जहर बनाता और साडा पानी भी जहर बनाता हैगा और पानी खत्म भी कर दिता हैगा। सो पंजाब वास्ते पानी का मुद्दा जीण मरण का मुद्दा हैगा कोई साडे वास्ते कोई सियासी मुद्दा नहीं हैगा, पंजाब की होंद खतरे च है, पंजाब का भविख खतरे च हैगा है और बड़ी दुख की गल है कि जिहड़ियां पंजाब दीआं पार्टियां सीगियां चाहे वह अकाली दल होवे चाहे कांग्रेस होवे इन्हां ने अपने अपने हितां वास्ते किसी ने सियासी हितां वास्ते केंद्रीवादी पार्टी के हुक्मां उत्ते फुल चढ़ाद्या होया जा अपनियां वजीरियां जा मुख्यमंत्री दे अहुदे खुसन दे डरों साइन किए हैगे है जी धारा 78/80 चैलेंज की गई सी वापस लैण दा मामला होवे चाहे इन्हां ने उस मौके ते 78/80 दी गंभीरता नूं ना लैके उन्हों मतलब चैलेंज ना करन दा मामला होवे इन्हां ने पंजाब नाल दगा कमाया हैगा है और पंजाब दा जो हशर होया उहदे वास्ते केंद्र दे नाल नाल जिहड़ी इत्थों दीआं राजकर्ता पार्टियां सीगियां चाहे कांग्रेस सीगी चाहे अकाली दल सीगा चाहे नाल बाद भाजपा जुड़ गई हैगी है ये बराबर दे जिम्मेवार ने और जद तक ये जिहड़ी लड़ाई हैगी है इहनूं इन्नी इहदी सारी गंभीरता नूं समझिया नहीं जांदा हैगा है उदों तक जिहड़ा हैगा पंजाब दा जिहड़ा संकट हैगा इहनूं जिहड़ी पुराणी जुमलेवाद सियासत हैगी है दाव्या वाद्या की सियासत हैगी है जा मतलब एक जी जी चलंत सियासत हैगी है जी 70 साल तो एक जी खेड खेडी जा रही हैगी है कि 25 साली तुम वोटा पा सकते हो तुम एक नो ला के दूजे लिया सकते हो ये जमहूरीत का जो एक ड्रामा किया जा रहा है जो जमहूरीत राही राज बदले जा रहे हैं है। असी नहीं कहते कि असी कोई इस जमहूरीत यकीन नहीं करते अं यकीन करते हैं असी पर असी जो मुद्दे ने इस जे जे जमहूरी ढंग मुद्दे शांतिपूर्वक ढंग जो पंजाब वास्ते जिड्डा बड़ा संकट जिहड़ा मूँह बाई खड़ा हैगा मूँह बाकी खड़ा हैगा है उसनों जे टालना हैगा है तो असी क्लीयरली स्टेट करते हैं कि 70 साल की पोलीटिकल अरेजमेंट जो हिंदुस्तान 70 साल पहला जो इनी पोलीटिकल अरेजमेंट बनाई सी उस वेले मनिया गया सीगा कि भारत एक देश नहीं है बल्कि राज्यां दा संघ हैगा इट इज़ यूनियन ऑफ स्टेट्स और इत्थे विलखणतावां दा मुल्क हैगा वो विलखणतावां चाहे वह इलाकाई होण चाहे भाषाई होण चाहे धार्मिक होण चाहे कौमी होण चाहे नस्ली होण अलग अलग विलखणतावां दा मुल्क है और इस मुल्क नूं गुलदस्ता समझा गया सीगा जिस हरा हर एक विलखणता नूं पूरा खुला समान मिलेगा पलण पसण वास्ते विकसित होण वास्ते खिड़न वास्ते पर पिछले 70 साल का तजर्बा दसदा हैगा कि इस मुल्क विच सारियां विलखणतावां नूं समय समय सिर चाहे तो वह दक्षण विच भाषा का सवाल होवे चाहे उत्तर पूर्व विच नसल का सवाल होवे चाहे कश्मीर का सवाल होवे जिथे वो खुदमुख्तारी वास्ते लड़ते पे है गया चाहे पंजाब विच पंजाबी स्वैमान ते पंजाब दे साधना स्रोतों की मालकी का सवाल होवे इन्हां सारी विलखणतावां नूं इन्हां ने कानूनी रूप में भी संविधानक सोधा करके तो जिथे लोड़ पई उत्थे जाबराना ढंग नाल भी जी दरबार साहब का हमला तुरंत टैटेरी करना जिहड़ा पवित्रतम साडी स्थल सीगा सारे पंजाबियों का तो उस तो बाद जो कुछ होया हैगा है जो दिल्ली च होया हैगा जो पंजाब च उस तो पहला 84 तो पहला वापरिया हैगा पंजाबी समाज में जिहदे च बहुत सारे मतलब हिंदू भरा भी कतल होए ने और 84 के दौरान या उस तो बाद जिस तरह हजारा सिख नौजवानों का
ਘਰੋਂ ਚੁੱਕੇ ਪੁਲ ਝੂਠੇ ਪੁਲਿਸ ਮੁਕਾਬਲੇ ਜਿਹੜੀ ਖਾਲੜਾ ਕਮਿਸ਼ਨ ਕਮਿਸ਼ਨ ਕਮੇਟੀ ਦੀ ਰਿਪੋਰਟ ਹੈਗੀ ਹੈ ਔਰ ਜਿਹੜਾ ਕੰਪਾਈਲੇ ਕਰ ਰਹੇ ਸੀਗੇ ਖੁਦ ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ, ਉਹਨਾਂ ਨੂੰ ਖਪਾ ਦਿੱਤਾ ਗਿਆ। ਕਿਸ ਤਰ੍ਹਾਂ ਇੱਕ ਜਾਬਰਾਨਾ ਢੰਗ ਨਾਲ ਪੰਜਾਬੀ ਸਵੈ ਮਾਣ ਨੂੰ ਅਤੇ ਪੰਜਾਬੀ ਜਿਹੜਾ ਪੰਜਾਬ ਦਾ ਜੋ ਇੱਕ ਵਾਜਬ ਮੰਗਾਂ ਸੀਗੀਆਂ ਜੋ ਉਹਨੂੰ ਲਗਾਤਾਰ ਉਹਨਾਂ 'ਤੇ ਕਾਨੂੰਨੀ ਤੌਰ 'ਤੇ ਵੀ ਅਤੇ ਜਬਰ ਦੇ ਨਾਲ ਵੀ ਉਹਨਾਂ ਨੂੰ ਦਬਾ ਕੇ ਪੰਜਾਬ ਨੂੰ ਸਾਹਸਤਹੀਨ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਹੈਗੀ ਹੈ। ਸੋ ਅੱਜ ਪੰਜਾਬ ਜਿੱਥੇ ਪਹੁੰਚ ਗਿਆ ਹੈਗਾ ਹੈ ਉੱਥੇ ਰਵਾਇਤੀ ਸਿਆਸਤ ਦੇ ਚੌਕਟੇ ਨਾਲ ਪੰਜਾਬ ਦਾ ਮਸਲਾ ਹੱਲ ਹੋਣ ਵਾਲਾ ਨਹੀਂ ਹੈਗਾ ਹੈ। ਦਿਸ 70-year-old ਅਰੇਂਜਮੈਂਟ ਹੈਜ਼ ਟੂ ਗੋ, ਇਟ ਹੈਜ਼ ਟੂ ਗੋ। ਜਿਹੜਾ 70 ਸਾਲ ਦਾ ਸਿਆਸੀ ਅਰੇਂਜਮੈਂਟ ਕਰੀ ਬੈਠੇ ਹੈ, ਜਿਹਨੇ ਵਿਲੱਖਣਤਾਵਾਂ ਦਾ ਗਲਾ ਘੁੱਟਿਆ ਹੈਗਾ, ਜਿਹਨੇ ਵਿਲੱਖਣਤਾਵਾਂ ਦਾ ਜੋ ਗੁਲਦਸਤਾ ਜਿਹਦੇ ਫੁੱਲ ਮਰੋੜੇ ਹੈਗੇ ਜਾਂ ਫੁੱਲਾਂ ਡੰਡੀਆਂ ਤੋੜੀਆਂ ਹੈਗੀਆਂ ਔਰ ਫੁੱਲਾਂ ਨੂੰ ਜਿਸ ਕਰਕੇ ਫੁੱਲ ਮੁਰਝਾ ਗਏ ਹੈਗੇ ਹੈ, ਜੇਕਰ ਇਸ ਮੁਲਕ ਵਿੱਚ ਵਿਲੱਖਣਤਾਵਾਂ ਦੇ ਹਾਲ ਹੈਗਾ ਹੈ, ਜੇ ਮੁਲਕ 'ਚ ਰਾਜਾਂ ਦੇ ਅਧਿਕਾਰਾਂ ਦੇ ਹਾਲ ਹੈਗਾ ਹੈ ਕਿ ਸਾਰੀ ਜੋ ਧਨ ਦੌਲਤ ਹੈਗੀ ਹੈ, ਸਾਰੀ ਜੋ ਸੰਪਦਾ ਹੈਗੀ ਹੈ, ਜੋ ਆਰਥਿਕ ਸ਼ਕਤੀ ਹੈ, ਜੋ ਸਿਆਸੀ ਤਾਕਤ ਹੈਗੀ ਹੈ, ਉਹ ਕੇਂਦਰ ਨੇ ਆਪਣੇ ਹੱਥਾਂ 'ਚ ਕੇਂਦਰਿਤ ਕਰ ਲਈ ਹੈ। ਦੇਖੋ ਇੰਟਰਸਟਿੰਗ ਗੱਲ ਹੈ, ਮੈਂ ਆਪਣੇ ਪੱਤਰਕਾਰ ਵੀਰ ਦੱਸਣਾ ਚਾਹੁੰਦਾ ਹੈਗਾ ਕਿ ਸਾਰੀ ਕੁਦਰਤੀ ਸਰੋਤ ਸਾਧਨ ਕਿੱਥੇ ਪਏ ਹੈਗੇ ਹੈ, ਰਾਜਾਂ 'ਚ ਪਏ ਹੈਗੇ ਹੈ। ਕੁਦਰਤੀ ਸੰਪਦਾ ਰਾਜਾਂ ਕੋਲ ਹੈਗੀ ਹੈ, ਸਾਰਾ GDP ਜਿੰਨੀ ਹਿੰਦੁਸਤਾਨ 'ਚ ਪੈਦਾਵਾਰ ਹੁੰਦੀ ਹੈ ਕਿੱਥੇ ਹੋ ਰਹੀ ਹੈ, ਰਾਜਾਂ 'ਚ ਹੋ ਰਹੀ ਹੈਗੀ ਹੈ। ਔਰ ਸਾਰੀ ਵੈਲਥ ਕ੍ਰੀਏਸ਼ਨ ਜਿਹੜੀ ਵੈਲਥ ਕ੍ਰੀਏਟ ਹੁੰਦੀ ਹੈ, ਜਿਹੜੀ ਧਨ ਦੌਲਤ ਪੈਦਾ ਹੁੰਦੀ ਹੈ, ਉਹ ਰਾਜਾਂ 'ਚ ਹੁੰਦੀ ਹੈਗੀ ਹੈ। ਅਤੇ ਬਣਿਆ ਕੀ ਪਿਆ ਕਿ ਸਾਰਾ ਕੁਛ ਕੇਂਦਰ ਦੇ ਹੱਥ ਹੈਗਾ ਔਰ ਰਾਜ ਮੰਗ 'ਤੇ ਨਿਮਾਣੇ ਨਿਤਾਣੇ ਬਣ ਗਏ ਹੈਗੇ ਹੈ। ਮੈਂ 10 ਸਾਲ ਅਸੀਂ ਦੇਖਿਆ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਬਜ਼ੁਰਗ ਨੇਤਾ ਨੇ, ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਦੇ ਬਜ਼ੁਰਗ ਹੋਣ ਦੇ ਨਾਤੇ ਅਤੇ ਮੁੱਖ ਪ੍ਰਕਾਸ਼ ਸਿੰਘ ਬਾਦਲ ਇੱਕ ਹੱਥ ਠੂਠਾ ਇੱਕ ਹੱਥ ਬੋਕੇ ਲੈ ਗਏ, ਕਿਵੇਂ ਮਨਮੋਹਨ ਸਿੰਘ ਦਰਬਾਰ ਵਿੱਚ ਦਿੱਲੀ ਪੇਸ਼ ਹੁੰਦੇ ਰਹੇ ਔਰ ਖੈਰਾਤ ਮੰਗਦੇ ਰਹੇ ਪੰਜਾਬ ਵਾਸਤੇ, ਉਸ ਪੰਜਾਬ ਵਾਸਤੇ ਜਿਹੜਾ ਸਰਸ਼ਾਰ ਸੀ ਸਾਧਰਾ ਸਰੋਤਾਂ ਨਾਲ, ਜਿਹੜਾ ਜਿਹਦੀ ਪਰ ਕੈਪਟਾ ਇਨਕਮ ਅੱਜ ਤੋਂ 30 ਸਾਲ ਪਹਿਲਾਂ ਹਿੰਦੁਸਤਾਨ 'ਚੋਂ 1 ਨੰਬਰ 'ਤੇ ਸੀਗੀ, ਉਹ ਪੰਜਾਬ ਮੰਗਤਾ 10 ਸਾਲ ਅਸੀਂ ਪ੍ਰਕਾਸ਼ ਸਿੰਘ ਬਾਦਲ ਹੁਣ ਮੰਗਦੇ ਠੂਠੇ ਨਾਲ ਅਤੇ ਬੋਕੇ ਨਾਲ ਮੰਗਦੇ ਦੇਖਿਆ। ਅਤੇ ਉਹੀ ਚੱਕਰ ਅੱਜ ਕੱਲ੍ਹ ਉਹੀ ਗੇੜੇ ਮਨਪ੍ਰੀਤ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਹੋਣੀ ਅੱਜ ਮੋਦੀ ਦਰਬਾਰ 'ਚ ਮੰਗਦੇ ਪਏ। ਉਦੋਂ ਮਨਮੋਹਨ ਸਿੰਘ ਦਰਬਾਰ ਸੀਗਾ, ਹੁਣ ਮੋਦੀ ਦਰਬਾਰ ਹੈ, ਕੁੱਲ ਮਿਲਾ ਕੇ ਦਿੱਲੀ ਦਰਬਾਰ ਹੈਗਾ ਇਹ। ਇਹ ਦਿੱਲੀ ਦੀ ਕੇਂਦਰੀ ਸੱਤਾ ਹੈਗੀ ਹੈ ਜਿਹਨਾਂ 70 ਸਾਲਾਂ ਵਿੱਚ ਏਕਾਤਮਕ ਭਾਰਤ, ਫੈਡਰਲ ਭਾਰਤ ਨਹੀਂ, ਜੋ ਸੰਘੀ ਢਾਂਚੇ ਦੀ ਭਾਵਨਾ ਸੀਗੀ ਵਿਲੱਖਣਤਾਵਾਂ ਨੂੰ ਵਧਣ ਫੁੱਲਣ ਵਾਸਤੇ, ਪੂਰਾ ਖੁੱਲ੍ਹਾ ਪੱਲਣ ਪਸਣ ਵਾਸਤੇ ਖੁੱਲ੍ਹਾ ਸਮਾਨ ਦੇ ਦੀ, ਉਹਦਾ ਗਲ ਘੁੱਟ ਕੇ ਇੱਕ ਏਕਾਤਮਕ ਭਾਰਤ, ਕਾਂਗਰਸ ਨੇ ਕੌਮੀ ਏਕਤਾ ਦੇ ਨਾਂ 'ਤੇ, ਨੈਸ਼ਨਲ ਇੰਟੈਗਰੇਸ਼ਨ ਨਾਂ 'ਤੇ, ਬੜੇ ਛਾਤਰਾਨਾ ਦੇ ਸੂਖਮ ਢੰਗ ਨਾਲ, ਔਰ ਭਾਜਪਾ ਨੇ ਸਿੱਧਾ ਰਾਸ਼ਟਰਵਾਦ ਦੇ ਨਾਂ 'ਤੇ, ਨੰਗੇ ਚਿੱਟੇ ਹਿੰਦੂ ਬਹੁਤ ਸੰਖਿਅਕਵਾਦ ਦੇ ਨਾਲ ਇਸ ਮੁਲਕ ਅੰਦਰ ਸਾਰੀਆਂ ਵਿਲੱਖਣਤਾਵਾਂ, ਧਾਰਮਿਕ, ਭਾਸ਼ਾਈ, ਇਲਾਕਾਈ ਜਾਂ ਮਤਲਬ ਨਸਲੀ ਜਾਂ ਕੌਮੀ ਵਿਲੱਖਣਤਾਵਾਂ ਦਾ ਜੋ ਗਲਾ ਘੁੱਟਣ ਦਾ, ਉਹਨਾਂ ਦੀ ਸੰਘੀ ਨੱਪਣ ਦਾ, ਉਹਨਾਂ ਨੂੰ ਕੁਚਲਣ ਦਾ ਕਾਨੂੰਨੀ ਤੌਰ 'ਤੇ ਵੀ ਪ੍ਰਾਵਧਾਨ ਕਰਕੇ, ਸੰਵਿਧਾਨਕ ਤਰਮੀਮਾ ਕਰਕੇ, ਔਰ ਜਿੱਥੇ ਲੋੜ ਪਈ ਉੱਥੇ ਫੌਜੀ ਹਮਲੇ ਤੱਕ ਕਰਕੇ, ਆਪਣੇ ਲੋਕਾਂ ਨੂੰ ਕਤਲ ਕਰਕੇ, ਆਪਣੇ ਹੀ ਮੁਲਕ ਦੇ ਲੋਕਾਂ 'ਤੇ ਹਮਲਾ ਕਰਕੇ ਉਹਨਾਂ ਦਾ ਜੋ ਘਾਟ ਕੀਤਾ ਗਿਆ। ਹੁਣ ਜੇ ਕੋਈ ਪਾਰਟੀ ਪੰਜਾਬ ਦੀ, ਦੇਖੋ ਪਹਿਲੀ ਗੱਲ ਤਾਂ ਹੈ ਕਿ ਜਿੰਨੀਆਂ ਪੰਜਾਬ ਦੀਆਂ ਕੇਂਦਰੀਵਾਦੀ ਸਿਆਸਤੀ ਪਾਰਟੀਆਂ ਹੈਗੀਆਂ, ਜਿਨ੍ਹਾਂ ਦੀ ਤਾਰ ਦਿੱਲੀਓਂ ਹਿਲਦੀ ਹੈ, ਜਿਨ੍ਹਾਂ ਨੇ ਦਿੱਲੀ ਦੇ ਹਿੱਤ ਦੇਖਣੇ ਹੈਗੇ ਹੈ ਔਰ ਜਿਨ੍ਹਾਂ ਦਿੱਲੀ ਰਾਹੀਂ ਸਾਰੇ ਹਿੰਦੁਸਤਾਨ ਦੇ ਹਿੱਤ ਦੇਖਣੇ ਹੈਗੇ ਹੈ ਔਰ ਧੱਕੇ ਦੇ ਹਿੱਸੇਦਾਰ ਰਹੇ ਨੇ ਔਰ ਅੱਗੇ ਵਾਸਤੇ ਹਿੱਸੇਦਾਰ ਬਣਨਾ ਹੈਗਾ, ਸਾਡਾ ਉਹਨਾਂ ਪਾਰਟੀਆਂ ਨਾਲ ਕੋਈ ਲਾਗਾ ਦੇਗਾ ਨਹੀਂ ਹੈ, ਵੀ ਹੈਵ ਨੋ ਟਰੱਕ ਵਿਦ ਦੈਮ। ਪਰ ਕੁਝ ਲੋਕ ਜਾਂ ਕੁਝ ਪਾਰਟੀਆਂ ਜਿਹੜੀਆਂ ਪੰਜਾਬ ਦੀ ਗੱਲ ਕਰਦੀਆਂ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀਆਂ, ਪੰਜਾਬ ਦੇ ਪਾਣੀ ਦੀ ਗੱਲ ਕਰਦੀਆਂ, ਪੰਜਾਬ ਦੇ ਪਣ ਬਿਜਲੀ ਪ੍ਰੋਜੈਕਟਾਂ ਦੀ ਗੱਲ ਕਰਦੀਆਂ, ਪੰਜਾਬ ਦੇ ਇਲਾਕਿਆਂ ਦੀ ਗੱਲ ਕਰਦੀਆਂ ਜਾਂ ਪੰਜਾਬੀਆਂ ਦੀ ਗੱਲ ਕਰਦੀਆਂ, ਪੰਜਾਬੀ ਲੋਕਾਂ ਦੀ ਏਕੇ ਦੀ ਗੱਲ ਕਰਦੀਆਂ ਹੈਗੀਆਂ, ਉਹਨਾਂ ਪਾਰਟੀਆਂ ਨਾਲ ਅਸੀਂ ਜਿਹੜੇ ਦੋਸਤਾਂ ਨਾਲ ਸੰਬੰਧ ਹੈਗੇ ਆ ਆਪਣੇ ਰੱਖਾਂਗੇ, ਉਹਨਾਂ ਨਾਲ ਅਸੀਂ ਵਿਚਾਰ ਟਾਂਦਰ 'ਚ ਪਏ ਹੋਏ ਹੈਗੇ ਹਾਂ, ਸਾਡੀ ਖਦੋ ਖਤਾਬਤ ਵੀ ਚੱਲਦੀ ਪਈ ਹੈ, ਸਾਡੀਆਂ ਮੀਟਿੰਗਾਂ ਦਾ ਦੌਰ ਵੀ ਚੱਲਦੇ ਹੈਗੇ ਆ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ। ਪਰ ਇੱਕ ਗੱਲ ਸਾਫ ਹੈਗੀ ਹੈ ਕਿ ਅਸੀਂ ਹੁਣ ਕੋਈ ਮਹਿਜ਼ ਐਜੀਟੇਸ਼ਨ ਦੇ ਨਾਂ 'ਤੇ ਜਾਂ ਕਿਸੇ ਹੋਰ ਨਾਂ 'ਤੇ ਜਾਂ ਮਤਲਬ ਜਿਹਨੂੰ ਕਹਿੰਦੇ ਆ ਕਿ ਜਿਹੜੀ ਮਤਲਬ ਜਿਸ ਸਿਆਸਤ ਵਿੱਚ ਜਿਸ ਪੋਲੀਟਿਕਸ ਵਿੱਚ ਜਿਹੜੀ ਸਿਆਸੀ ਟੀਚਾ ਨਹੀਂ ਹੋਊਗਾ ਕਿ ਪੰਜਾਬ ਇਸ ਵੇਲੇ ਅਚੀਵ ਕੀ ਕਰਨਾ ਚਾਹੁੰਦਾ ਹੈਗਾ, ਸਾਡਾ ਸਿਆਸੀ ਗੋਲ ਕੀ ਹੈ, ਸਾਡਾ ਸਿਆਸੀ ਟੀਚਾ ਕੀ ਹੈ, ਅਸੀਂ ਡਿਕਲੇਅਰ ਕਰਦੇ ਹਾਂ ਸਰਦਾਰ ਗੁਰਦਾਸ ਸਿੰਘ ਢਿੱਲ ਹੋਣਾ ਦੀ ਹਾਜ਼ਰੀ ਵਿੱਚ, ਸਰਦਾਰ ਦੇਵ ਸਿੰਘ ਦੀ ਹਾਜ਼ਰੀ ਵਿੱਚ,
ਸਭ ਦੀ ਸੂਝਵਾਨ ਦੋਸਤਾਂ ਦੀ ਹਾਜ਼ਰੀ 'ਚ ਕਿ ਪੰਜਾਬੀਆਂ ਦਾ ਟੀਚਾ ਹੈਗਾ ਕਿ ਫੈਡਰਲ ਇੰਡੀਆ ਇਨ ਟਰੂ ਸੈਂਸ, ਜਮਹੂਰੀ ਪੰਜਾਬ, ਔਰ ਪੰਜਾਬ ਨੂੰ ਅਤੇ ਭਾਰਤ ਦੇ ਬਾਕੀ ਰਾਜਾਂ ਨੂੰ ਭਾਰਤੀ ਸੰਘ ਅੰਦਰ ਖੁਦ ਮੁਖਤਿਆਰੀ। ਸਾਨੂੰ ਆਪਣੇ ਸਾਧਨਾਂ ਦੀ, ਆਪਣੇ ਸਰੋਤਾਂ ਦੀ, ਸਾਨੂੰ ਮਾਲਕੀ ਚਾਹੀਦੀ ਹੈਗੀ ਹੈ, ਸਾਨੂੰ ਮਾਲਕੀ ਚਾਹੀਦੀ। ਅਸੀਂ ਅਸੀਂ ਖੁਦ ਆਪਣਾ ਪੰਜਾਬ ਚਲਾਉਣ ਦੇ ਕਾਮ ਕਾਬਲ ਹੈਗੇ ਹੈ। ਸਾਨੂੰ ਪਾਕਿਸਤਾਨ ਨਾਲ ਦੁਸ਼ਮਣੀ, ਸਾਨੂੰ ਪਾਕਿਸਤਾਨ ਨਾਲ ਦੋਸਤੀ ਚਾਹੀਦੀ ਹੈ। ਫੋਰਨ ਪੋਲਿਸੀ ਸਾਡੀ ਸੇਹ ਚਾਹੀਦੀ ਹੈਗੀ ਹੈ। ਪੰਜਾਬ ਦੇ ਵਿਕਾਸ ਦਾ, ਪੰਜਾਬ ਦੇ ਸੰਕਟ ਦੇ ਹੱਲ ਦਾ ਇੱਕ ਰਸਤਾ ਪਾਕਿਸਤਾਨ ਰਾਹੀਂ ਸੈਂਟਰਲ ਏਸ਼ੀਆ ਨੂੰ ਜਾਂਦਾ ਹੈਗਾ ਹੈ। ਸਾਡੇ ਪੰਜਾਬ ਦੇ ਕਿਸਾਨ ਉੱਦਮੀ ਹੈ, ਸਾਡੇ ਪੰਜਾਬ ਦੇ ਵਪਾਰੀ ਉੱਦਮੀ ਹੈ, ਸਾਡੇ ਪੰਜਾਬ ਦੇ ਨੌਜਵਾਨ ਉੱਦਮੀ ਹੈਗੇ ਹੈ। ਜੇਕਰ ਸਾਨੂੰ ਚਾਈਨਾ ਪਾਕਿਸਤਾਨ ਕੋਰੀਡੋਰ ਨਾਲ ਮਿਲਾ ਦਿੱਤਾ ਜਾਵੇ CPC ਨਾਲ, ਜਿਹੜਾ ਗਵਾਦਰ ਏਅਰਪੋਰਟ ਨੂੰ ਜਾਂਦਾ ਹੈਗਾ, ਸਾਡੇ ਸਾਨੂੰ ਪੰਜਾਬ ਦੇ ਸਾਰੇ ਪ੍ਰੋਡਕਟਾਂ ਨੂੰ, ਸਾਰੇ ਵਪਾਰੀਆਂ ਨੂੰ, ਸਾਰੇ ਕਿਸਾਨਾਂ ਨੂੰ ਸਾਡੀ ਜਿਹੜੀ ਪਹੁੰਚ ਹੈਗੀ ਹੈ ਉਹ ਸਾਊਥ ਸੈਂਟਰਲ ਏਸ਼ੀਆ ਦੇ ਦਰਜਨਾਂ ਮੁਲਕਾਂ ਤੱਕ ਹੋ ਜਾਊਗੀ, ਔਰ ਪੰਜਾਬ ਦੀ ਖੁਸ਼ਹਾਲੀ ਰਾਹ ਖੁੱਲੂਗਾ ਹੈਗਾ। ਸੋ ਮਾਲਕੀ ਤੋਂ ਹੈ ਜੀ ਨਹੀਂ ਜੀ, ਖੁਦਮੁਖਤਿਆਰੀ ਮੀਨਸ ਕਿ ਪੰਜਾਬ ਦੇ ਜਿਹੜੇ ਸਾਧਨ ਸਰੋਤ ਹੈਗੇ ਹੈ ਉਹਨਾਂ 'ਤੇ ਸਾਡੀ, ਪੰਜਾਬ 'ਤੇ ਸਾਡੀ ਮਾਲ, ਕੁਦਰਤੀ ਮਾਲਕਾਨਾ ਹੱਕ ਸਾਡੇ ਸੀਗੇ ਪੰਜਾਬ 'ਤੇ, ਉਹ ਸਾਡੇ ਖੋਹ ਲਏ ਗਏ। ਸਿਰੇ ਪਖੜਾ ਨੰਗਲ ਪ੍ਰੋਜੈਕਟ ਹੈਗਾ ਹੈ ਉਹ 'ਤੇ ਉਹ ਸੈਂਟਰ ਲੈ ਗਿਆ ਇੱਕ ਕਲੋਜ਼ ਪਾ ਕੇ ਕਿ ਉਹ ਸੈਂਟਰ ਕੰਟਰੋਲ ਕਰ ਰਿਹਾ ਪੰਜਾਬ ਨੇ। ਜਿਹੜੀ ਤਾਂ ਪਖੜੇ ਤੋਂ ਬਿਜਲੀ ਪੈਦਾ ਹੁੰਦੀ 80 ਪੈਸੇ ਪਰ ਯੂਨਿਟ, ਉਹ ਤਾਂ ਦਿੱਲੀ ਅਤੇ ਰਾਜਸਥਾਨ ਨੂੰ ਜਾ ਰਹੀ ਹੈ। ਜਿਹੜੀ ਕੋਲਾ ਸਿਰ 'ਚ ਪਵਾ ਕੇ, ਸੁਆਹ ਪਾ ਕੇ ਸਿਰ 'ਚ ਬਠਿੰਡੇ ਅਤੇ ਰੋਪੜ ਥਰਮਲ ਪਲਾਂਟ ਦੀ ਬਿਜਲੀ ਹੈ ਜਾਂ ਰਾਜਪੁਰੇ ਦੀ, ਅੱਜ ਸਿਰ ਸੁਆਹ ਪਾ ਕੇ 10 ਰੁਪਏ ਯੂਨਿਟ ਉਹ ਅਸੀਂ ਪੰਜਾਬ ਲੈ ਰਿਹਾ ਹੈਗਾ। ਉਹ ਆਪਣੀ ਬਿਜਲੀ ਅਸੀਂ ਜਿਹੜਾ ਦੇਖੋ ਰਾਵੀ ਵਾਸਤੇ ਜਿਹੜਾ ਜੰਮੂ ਕਸ਼ਮੀਰ ਹੈ ਅਪਰ ਰਿਪੇਰਿੰਗ ਰਾਜ ਹੈਗਾ ਅਤੇ ਪੰਜਾਬ ਲੋਅਰ ਰਿਪੇਰਿੰਗ ਰਾਜ ਹੈ। ਸਤਲੁਜ ਦੇ ਬਿਆਸ ਵਾਸਤੇ ਹਿਮਾਚਲ ਅਪਰ ਰਿਪੇਰਿੰਗ ਰਾਜ ਹੈ ਅਤੇ ਪੰਜਾਬ ਲੋਅਰ ਰਿਪੇਰਿੰਗ ਰਾਜ ਹੈਗਾ। ਜਿੰਨਾ ਹਿਮਾਚਲ ਨੇ ਪਾਣੀ ਵਰਤਣਾ ਵਰਤ ਲਵੇ, ਜਿੰਨਾ ਕਸ਼ਮੀਰ ਨੇ ਪਾਣੀ ਵਰਤਣਾ ਵਰਤ ਲਵੇ ਰਾਵੀ ਦਾ, ਉਸ ਤੋਂ ਥੱਲੇ ਜਿਹੜਾ ਪਾਣੀ ਆਊਗਾ ਉਹਦੇ ਉਹਦਾ ਮਾਲਕ ਰਿਪੇਰਿੰਗ ਕਾਨੂੰਨਾਂ ਮੁਤਾਬਕ ਪੰਜਾਬ ਹੈਗਾ ਹੈ। ਹਾਂਜੀ, ਨਹੀਂ ਸਾਨੂੰ ਸਾਡੇ ਸੰਘ ਸਿਰ ਸੰਘੀ ਢਾਂਚਾ ਹੁੰਦਾ ਹੈਗਾ ਆ, ਉਹ 'ਚ ਮੇਰੀ ਗੱਲ ਸੁਣੋ, ਉਹ ਚਾਹੀਦੀ ਸਰ, ਵਿਦਇਨ ਇੰਡੀਅਨ ਯੂਨੀਅਨ ਚਾਹੀਦੀ ਹੈ। ਹੁਣ ਤੁਹਾਨੂੰ ਐਗਜ਼ਾਮਪਲ ਦੱਸਦਾ ਹੈਗਾ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ। ਮੈਂ ਪਿੱਛੇ ਜਿਹਾ ਇੱਕ ਡਾਟਾ ਪੜ੍ਹ ਰਿਹਾ ਸੀਗਾ, ਜਿੰਨੀਆਂ ਰਾਜ ਨੇ ਕੈਨੇਡਾ ਦੇ, ਉੱਥੇ ਇੱਕ ਟੈਕਸ ਹੈਗਾ ਫੈਡਰਲ ਟੈਕਸ ਸੈਂਟਰਲ ਗੌਰਮੈਂਟ ਦਾ, 5% ਹਰੇਕ ਨਾਲ ਫੈਡਰਲ ਟੈਕਸ ਦੇਣਾ ਹੈਗਾ ਹੈ। ਉਸ ਤੋਂ ਬਾਅਦ ਜਿਹੜਾ ਟੈਕਸ ਹੈਗਾ ਫਿਰ ਹੈਗਾ ਉਹਨਾਂ ਦੀ ਜਿਹੜੀ ਰਾਜ ਨੇ ਸਟੇਟ ਹੈਗੀਆਂ ਜਿਹਨਾਂ ਨੂੰ ਪ੍ਰੋਵਿੰਸਸ ਕਹਿੰਦੇ ਹੈਗੇ ਹੈ, ਕਿਊਬਿਕ ਹੈਗੀ ਹੈ, ਤੁਸੀਂ ਜਾਣਦੇ ਨਹੀਂ ਸਰ ਉਹਨਾਂ ਦਾ ਅੱਗੇ ਹੱਕ ਹੈਗਾ। ਇੱਕ ਰਾਜ ਹੈਗਾ ਉਹ ਕਹਿੰਦਾ ਮੈਨੂੰ ਟੈਕਸ ਲਾਉਣ ਦੀ ਲੋੜ ਹੀ ਨਹੀਂ ਹੈਗੀ ਹੈ, ਮੇਰੇ ਕੋਲ ਕੁਦਰਤੀ ਸਾਧਨ ਹੈ, ਮੈਂ ਲੋਕਾਂ ਨੂੰ ਕਿਉਂ ਟੈਕਸ ਲਾਵਾਂ, ਉਹ ਨਹੀਂ ਟੈਕਸ ਲਾ ਰਹੇ ਹੈਗੇ। ਪਰ ਜਿਹੜਾ ਸਾਡੇ ਸਿਸਟਮ ਹੈਗਾ ਪੰਜਾਬ 'ਚੋਂ ਸੈਂਟਰ ਜੇ 100 ਪੈਸਾ ਲੈ ਕੇ ਜਾਂਦਾ ਹੈਗਾ ਹੈ, ਸਾਨੂੰ 42 ਪੈਸੇ ਮੁੜਦੇ ਹੈ, 53 ਪੈਸੇ ਸੈਂਟਰ ਦਾ ਸਾਡੇ ਲੈ ਕੇ ਜਾਂਦਾ ਹੈਗਾ, 53 ਪੈਸੇ ਸੈਂਟਰ ਲੈ ਕੇ ਜਾ ਰਿਹਾ। ਸੋ ਜਿਹੜੀ ਇਹ ਲੁੱਟ ਹੈਗੀ ਹੈ, ਇਹ ਫੈਡਰਲਿਜ਼ਮ ਨਹੀਂ, ਇਹ ਜਿੰਨੀ ਟੈਕਸੇਸ਼ਨ ਰਜੀਮ ਹੈਗੀ ਹੈ ਉਹ ਸਾਰੀ ਕੇਂਦਰੀਵਾਦੀ ਹੈ, ਕੇਂਦਰ ਦੇ ਹੱਕ 'ਚ ਹੈਗੀ ਹੈ। ਟੈਕਸੇਸ਼ਨ ਰਜੀਮ ਪੰਜਾਬ ਦੇ ਹੱਕ 'ਚ ਨਹੀਂ ਹੈਗੀ ਹੈ, ਰਾਜਾਂ ਦੇ ਹੱਕ 'ਚ ਨਹੀਂ ਹੈਗੀ ਹੈ। ਉਹ ਸਾਰਾ ਟੈਕਸ ਉਹ ਵੱਡੇ ਵੱਡੇ ਖਜ਼ਾਨੇ ਜਿਹੜੇ ਵੱਡੇ ਵੱਡੇ ਪੂੰਜੀਪਤੀ ਹੈਗੇ ਆ, ਐਵੇਂ ਨਹੀਂ ਅਚਾਨਕ ਨਹੀਂ ਹੋਇਆ ਕਿ ਦੇਸ਼ ਦੀ 73% ਦੌਲਤ 1% ਲੋਕਾਂ ਕੋਲ ਚਲੀ ਗਈ ਹੈਗੀ। ਹਾਂਜੀ ਬਕਸਰ, ਮੈਂ ਬਸ ਇਹੀ ਕਹਿਣਾ ਚਾਹੁੰਦਾ ਸੀਗਾ ਕਿ ਦਿਸ ਇਜ਼ ਨੋਟ ਏ ਆਰਡਨਰੀ ਮੀਟਿੰਗ, ਇਹ ਆਈਡੀਓਲੋਜੀ ਦੀ, ਇੱਕ ਵਿਚਾਰਧਾਰਾ ਦੀ, ਇੱਕ ਵਿਚਾਰਧਾਰਾ ਦੁਆਲੇ ਪੰਜਾਬੀਅਤ ਦੁਆਲੇ ਪੰਜਾਬੀ ਲੋਕਾਂ ਦੀ ਯੂਨਿਟੀ ਦੀ, ਅਤੇ ਪੰਜਾਬ ਦੇ ਜੋ ਸਿਆਸੀ ਟੀਚਾ ਹੈਗਾ ਉਹਨੂੰ ਕਲੀਅਰ ਕੱਟ ਸਾਰੇ ਪੰਜਾਬੀਆਂ ਸਾਹਮਣੇ, ਸਾਰੇ ਮੀਡੀਆ ਸਾਹਮਣੇ, ਔਰ ਇਸ ਮੁਲਕ ਦੀ ਸਰਕਾਰ ਸਾਹਮਣੇ ਇਹ ਅਨਾਊਂਸ ਕਰਨ ਦਾ ਦਿਨ ਹੈਗਾ, ਇੱਕ ਵਾਰ ਰੀਟਰੇਟ ਕਰਨ ਦਾ ਦਿਨ ਹੈਗਾ ਕਿ ਪੰਜਾਬ ਨੂੰ ਖੁਦ ਮੁਖਤਿਆਰੀ ਚਾਹੀਦੀ ਭਾਰਤੀ ਸੰਘ ਅੰਦਰ, ਬਾਕੀ ਰਾਜਾਂ ਨੂੰ ਵੀ ਚਾਹੀਦੀ ਹੈਗੀ ਹੈ। ਦੂਜਾ ਅਸੀਂ ਸਾਨੂੰ ਫੈਡਰਲ ਇੰਡੀਆ ਚਾਹੀਦਾ, ਤੀਜਾ ਸਾਨੂੰ ਡੈਮੋਕਰੈਟਿਕ ਪੰਜਾਬ, ਡੈਮੋਕਰੈਟ ਪੰਜਾਬ ਦਾ ਸਾਡਾ ਭਾਵ ਹੈਗਾ ਕਿ ਇੱਥੇ ਹਰ ਇੱਕ ਬਛਿੰਦੇ ਨੂੰ ਬਰਾਬਰ ਦੇ ਹੱਕ ਹੋਣਗੇ, ਔਰ ਹਰ ਬਛਿੰਦੇ ਦਾ ਜੋ ਸਮਾਜਿਕ ਜਿਹੜਾ ਰੁਤਬਾ ਹੈਗਾ, ਆਰਥਿਕ ਰੁਤਬਾ ਹੈਗਾ ਹੈ, ਖਾਸ ਤੌਰ 'ਤੇ ਦਲਿਤਾਂ ਦਾ ਅਤੇ ਔਰਤਾਂ ਦਾ, ਜੋ ਪੰਜਾਬੀ ਸਮਾਜ ਦਾ ਰਵੱਈਆ ਹੈਗਾ ਹੈ ਜਿਹੜਾ ਕਿ ਪਛੜਿਆ ਹੋਇਆ ਹੈਗਾ, ਕਈ ਕਿੱਸਾ ਮੱਧ ਯੁਗੀ ਹੈਗਾ ਹੈ,
ਦਲਿਤਾਂ ਵਾਸਤੇ ਵੀ ਔਰਤਾਂ ਵਾਸਤੇ ਵੀ, ਉਸ ਵਾਸਤੇ ਅਸੀਂ ਨਵਾਂ ਪੰਜਾਬ ਬਣਾਉਣਾ ਹੈਗਾ ਆ, ਉਸ ਨਵੇਂ ਪੰਜਾਬ ਵਾਸਤੇ ਅਸੀਂ ਅੱਜ ਸਾਡੇ ਵਾਸਤੇ ਜ਼ਰੂਰੀ ਹੈਗਾ ਕਿ ਪੰਜਾਬ ਖੁਦ ਮੁਖਤਿਆਰ, ਉਹਨੂੰ ਖੁਦ ਮੁਖਤਿਆਰੀ ਮਿਲੇ, ਫੈਡਰਲਿਜ਼ਮ ਸਹੀ ਮਾਇਨੇ ਲਾਗੂ ਹੋਵੇ, ਸੰਘ ਜੋ ਸੰਘੀ ਸੂਲਾਂ ਮੁਤਾਬਕ ਮੁਲਕ ਚੱਲੇ, ਔਰ ਜਿਹੜਾ ਜਿਹੜਾ ਹਿੰਦੂ ਬਹੁਤ ਸੰਖਿਅਕਵਾਦ ਦਾ ਗਲਵਾ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਕਦੇ ਕਿਸੇ ਨਾਂ 'ਤੇ, ਕਦੇ ਕਿਸੇ ਨਾਂ 'ਤੇ, ਕਦੇ ਭਾਸ਼ਾ ਦੇ ਨਾਂ 'ਤੇ, ਉਹ ਸਾਰੇ ਖਤਮ ਹੋਵੇ ਔਰ ਰਾਜ ਆਪਣੀ ਆਪਣੀ ਫਿਜ਼ਾ ਵਿੱਚ, ਇਸ ਖੁੱਲ੍ਹੀ ਫਿਜ਼ਾ ਵਿੱਚ ਉਹ ਸਾਹ ਲੈ ਸਕਣ, ਪੰਜਾਬ ਖੁੱਲ੍ਹੀ ਫਿਜ਼ਾ ਸਾਹ ਲੈ। ਥੈਂਕ ਯੂ ਵੈਰੀ ਮੱਚ। ਮੇਰੇ ਦਿਮਾਗ ਦੇ ਵਿੱਚ ਸੀ ਬਹੁਤ ਦੇਰ ਤੋਂ, ਮੈਂ ਸਟੂਡੈਂਟ ਹਾਂ ਹਿਸਟਰੀ ਦਾ, ਇਸੇ ਯੂਨੀਵਰਸਿਟੀ 'ਚ ਬਹੁਤ ਦੇਰ ਕੰਮ ਕੀਤਾ, 40-42 ਸਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ, ਔਰ ਖੁਸ਼ਕਿਸਮਤੀ ਸਮਝੋ ਜਾਂ ਬਦਕਿਸਮਤੀ ਸਮਝੋ, ਮੇਰਾ ਜਿਹੜਾ ਸਪੈਸ਼ਲਾਈਜ਼ਡ ਫੀਲਡ ਆ ਹਿਸਟਰੀ ਦਾ, ਉਹ ਕਰੰਟ ਹਿਸਟਰੀ ਆਫ ਪੰਜਾਬ। ਉਹ ਜਦੋਂ ਕਰੰਟ ਹਿਸਟਰੀ ਆਫ ਪੰਜਾਬ ਨੂੰ ਘੋਖਿਆ ਤਾਂ ਉਸ ਦੇ ਵਿੱਚੋਂ ਕੋਈ ਇਮਾਨਦਾਰ ਆਦਮੀ ਨਜ਼ਰ ਨਹੀਂ ਆਇਆ। ਇੱਕੋ ਇੱਕ ਵਾਹਦ ਇਮਾਨਦਾਰ ਚੀਫ ਮਿਨਿਸਟਰ ਪੰਜਾਬ ਦਾ ਸੀ ਭੀਮ ਸੈਨ ਸੱਚਰ। ਮੈਂ ਸਾਰੇ ਚੀਫ ਮਿਨਿਸਟਰਾਂ ਦੀ ਸ਼ੁਰੂ ਤੋਂ ਲੈ ਕੇ, ਭਾਰਗਵਾ ਸਾਹਿਬ ਦਾ ਵੀ, ਸੱਚਰ ਸਾਹਿਬ ਦਾ ਵੀ, ਪ੍ਰਤਾਪ ਸਿੰਘ ਕੈਰੋਂ ਦਾ ਵੀ, ਗੁਰਨਾਮ ਸਿੰਘ ਦਾ ਵੀ, ਦਰਬਾਰਾ ਸਿੰਘ ਦਾ ਵੀ, ਗਿਆਨੀ ਸਹਿਲ ਸਿੰਘ ਦਾ ਵੀ, ਪ੍ਰਕਾਸ਼ ਸਿੰਘ ਬਾਦਲ ਦਾ, ਸਾਰ ਅਮਰਿੰਦਰ ਸਿੰਘ ਦਾ, ਸਾਰਿਆਂ ਦਾ ਜਿਹੜਾ ਕਾਰਿਆਕ੍ਰਮ ਆ, ਜਿਹੜਾ ਉਹਨਾਂ ਦਾ ਐਡਮਿਨਿਸਟ੍ਰੇਸ਼ਨ ਆ, ਜਿਸ ਕਿਸਮ ਦੀ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਦੇਣ ਦਿੱਤੀ, ਉਸ ਨੂੰ ਐਗਜ਼ਾਮਿਨ ਕੀਤਾ ਹੈ ਐਜ਼ ਏ ਬਤੌਰ ਏ ਸਟੂਡੈਂਟ ਆਫ ਹਿਸਟਰੀ। ਸਵਾਏ ਭੀਮ ਸੈਨ ਸੱਚਰ ਤੋਂ, ਜਿਸ ਦੀ ਚਾਦਰ ਸਾਫ਼ ਸੀ, ਬਹੁਤ ਵਧੀਆ ਕਿਸਮ ਦਾ ਇਮਾਨਦਾਰ ਚੀਫ ਮਿਨਿਸਟਰ ਸੀ, ਪਰ ਉਹਦਾ ਅੰਤ ਬਹੁਤ ਮਾੜਾ ਹੋਇਆ। ਮਾੜਾ, ਹੁਣ ਮੈਂ ਤੁਹਾਨੂੰ ਉਹਦੀ ਡਿਟੇਲ ਨਹੀਂ ਦੱਸਦਾ ਕਿਉਂਕਿ ਉਹ ਲੰਬੀਆਂ ਗੱਲਾਂ ਹੈਗੀਆਂ। ਹੀ ਵਾਜ਼ ਏ ਟਰੂ ਆਰੀਆ ਸਮਾਜੀ, ਔਰ ਆਰੀਆ ਸਮਾਜ ਦਾ ਇੱਕ ਡਿਕਟਮ ਹੈ ਕਿ ਜਦੋਂ ਇੱਕ ਪਰਟੀਕੁਲਰ ਏਜ 'ਤੇ ਤੁਸੀਂ ਚਲੇ ਜਾਂਦੇ ਹੋ ਤਾਂ ਤੁਸੀਂ ਦੁਨੀਆ ਵਿੱਚੋਂ ਅਗਿਆਤਵਾਸ ਲੈ ਲੈਂਦੇ ਹੋ, ਬਗੈਰ ਦੱਸੇ ਆਪਣੇ ਟੱਬਰ ਨੂੰ, ਆਪਣੇ ਦੋਸਤਾਂ ਨੂੰ, ਆਪਣੇ ਆਲੇ ਦੁਆਲੇ ਨੂੰ, ਕਿਸੇ ਜਗ੍ਹਾ ਅਲੋਪ ਹੋ ਜਾਂਦੇ ਹੋ, ਮੁੜ ਕੇ ਤੁਸੀਂ ਲੱਭਦੇ ਨਹੀਂ। ਐਗਜੈਕਟਲੀ ਉਸੇ ਤਰੀਕੇ ਦੇ ਨਾਲ ਉਹ ਆਦਮੀ ਅਲੋਪ ਹੋ ਗਿਆ, ਔਰ ਫਿਰ ਬੰਦਾ ਜਾਣਿਆ ਜਾਂਦਾ ਕਿ ਉਹ ਪਿੱਛੇ ਕੀ ਛੱਡ ਕੇ ਗਿਆ, ਪਿੱਛੇ ਉਹਦੀ ਕੀ ਲੈਗੇਸੀ ਹੈ। ਉਹ ਪਿੱਛੇ ਛੱਡ ਗਿਆ ਰਜਿੰਦਰ ਸੱਚਰ ਜੀ ਨੂੰ, ਉਹਨਾਂ ਦਾ ਇਕੱਲਾ ਹੀ ਬੱਚਾ ਸੀਗਾ, ਕੁਲਦੀਪ ਨਈਅਰ ਉਹਨਾਂ ਦਾ ਸਨ ਇਨ ਲਾਅ ਸੀ, ਅਤੇ ਉਹ ਆਪਸ ਦੇ ਵਿੱਚ ਉਹਨਾਂ ਦੇ ਸਿਸਟਮ ਦੇ ਵਿੱਚ ਇੱਕ ਦੂਜੇ ਨਾਲ ਜੀਜੇ ਸਾਲੇ ਸੀਗੇ। ਰਜਿੰਦਰ ਸੱਚਰ ਦਾ ਜਿੰਨਾ ਟਰੈਕ ਰਿਕਾਰਡ ਆ ਉਹ ਬਹੁਤ ਹੀ ਸਾਫ਼ ਸੁਥਰਾ, ਬਤੌਰ ਲੋਇਰ, ਬਤੌਰ ਜੱਜ ਦਿੱਲੀ ਹਾਈ ਕੋਰਟ ਦੇ, ਮੋਸਟ ਕਲੀਨ, ਜਿਸ ਦੇ ਉੱਤੇ ਕੋਈ ਉਂਗਲੀ ਨਹੀਂ ਉਠਾ ਸਕਦਾ, ਈਵਨ ਦੁਸ਼ਮਣ ਵੀ ਉਂਗਲੀ ਨਹੀਂ ਉਠਾ ਸਕਦਾ। ਮੈਂ ਬਹੁਤ ਦੇਰ ਦਾ ਲੱਭ ਰਿਹਾ ਕਿ ਕੋਈ ਇਮਾਨਦਾਰ ਸਿਆਸਤਦਾਨ ਹੋਵੇ, ਪਰ ਮੈਨੂੰ ਹਰ ਜਗ੍ਹਾ ਜਿੱਥੇ ਵੀ ਮੈਂ ਗਿਆ, ਜਿਸ ਨੂੰ ਮੈਂ ਨੇੜਿਓਂ ਦੇਖਣ ਦੀ ਕੋਸ਼ਿਸ਼ ਕੀਤੀ, ਉਹ ਮੈਨੂੰ ਬਹੁਤ ਬੁਰੀ ਤਰ੍ਹਾਂ ਉਸ ਤੋਂ ਡਿਸਲੂਜਨਮੈਂਟ ਹੋਈ ਚਾਰੇ ਪਾਸੇ। ਮੈਂ ਡਾਕਟਰ ਗਾਂਧੀ ਸਾਹਿਬ ਨੂੰ ਵੀ ਘੋਖਣ ਦੀ ਕੋਸ਼ਿਸ਼ ਕੀਤੀ, ਜਾਣਨ ਦੀ ਕੋਸ਼ਿਸ਼ ਕੀਤੀ, ਮੇਰੀ ਸਮਝ, ਮੈਂ ਕੋਈ ਇਹ ਨਹੀਂ ਕਹਿ ਰਿਹਾ ਵੀ ਮੈਂ ਇਹਨਾਂ ਦੀ ਕੋਈ ਇਹਨਾਂ ਦੇ ਮੂੰਹ ਦੇ ਉੱਤੇ ਵਡਿਆਈ ਕਰ ਰਿਹਾ। ਹੀ ਇਜ਼ ਦੀ ਓਨਲੀ ਕਲੀਨੈਸਟ ਪੋਲੀਟੀਸ਼ਨ ਐਟ ਦਿਸ ਮੂਵਮੈਂਟ ਇਨ ਦੀ ਹੋਲ ਆਫ ਪੰਜਾਬ, ਜਿਸ ਦੇ ਉੱਤੇ, ਜਿਸ ਦੇ ਕਿਰਦਾਰ ਦੇ ਉੱਤੇ ਕੋਈ ਆਦਮੀ ਉਂਗਲੀ ਨਹੀਂ ਕਰ ਸਕਦਾ। ਇਹ ਮੈਂ ਫੈਸਲਾ ਕਰ ਲਿਆ ਵੀ ਜੇ ਮੈਂ ਕਿਸੇ ਬੰਦੇ ਦੇ ਗਰੁੱਪ ਨੂੰ ਜੁਆਇਨ ਕਰਨਾ ਹੈ ਤਾਂ ਮੈਂ ਡਾਕਟਰ ਧਰਮਵੀਰ ਗਾਂਧੀ ਦੇ ਗਰੁੱਪ ਨੂੰ ਜੁਆਇਨ ਕਰੂੰਗਾ। ਤੁਸੀਂ ਹੈਰਾਨ ਹੋਵੋਗੇ, ਰਾਤ ਦੇ 11:30 ਵਜੇ ਤੱਕ ਮੇਰੇ 'ਤੇ ਬਹੁਤ ਪ੍ਰੈਸ਼ਰ ਸੀ, ਬਹੁਤ ਪਾਸਿਓਂ ਵੀ ਤੁਸੀਂ ਇਹ ਸਟੈਪ ਨਾ ਲਓ, ਤੁਸੀਂ ਉੱਧਰ ਨੂੰ ਚੱਲੋ, ਇੱਧਰ ਨੂੰ ਚੱਲੋ। ਮੈਂ ਨਾਂ ਨਹੀਂ ਲੈਂਦਾ, ਐਵੇਂ ਨਾਂ ਲਿਆ ਚੰਗੀ ਨਹੀਂ ਗੱਲ ਲੱਗਦੀ। ਮੈਂ ਉਹਨਾਂ ਨੂੰ ਇਹ ਗੱਲ ਆਪਣੀ ਦਲੀਲ ਦੇ ਨਾਲ,
अपनी कन्विक्शन दे नाल अपनी मन्नता दे नाल इह गल कन्विंस कराउंदा रहा। मैं क्या उन्हां बंदियां दे विच सुहिरता नहीं, उन्हां बंदियां विच सफाई नहीं, वह पैसे की लुट दे उत्ते बैठे आ, लोकां दे इमोशनस नूं एक्सप्लॉयट कर रहे और लोकां दे बच्चियां नूं वह मरवा देणगे धरनियां दे राहीं मोर्चियां दे राहीं इस किस्म की एक्टिविटीज़ दे राहीं। मैनूं दुख हुंदा तकलीफ हुंदी आ जदों कोई भी बच्चा, मैं नहीं कहिंदा भी पंजाब दा, जे बाहर दा भी बच्चा कोई मरे मैनूं तकलीफ हुंदी उस गल दी। मैं बतौर बाप बतौर ग्रैंडफादर मैं समझदा अपने बच्चियां नूं गवाउणा माँ बाप लई दादे दादे लई दादा दादी लई नाने नानी लई किड्डी वड्डी गल हुंदी। मावां खत्म हो जांदियां प्यों दियां पग्गां रुलदियां रहिंदियां तो उस किस्म की जिहड़ी पॉलिटिक्स ऑफ कलैश एंड कॉन्फ्लिक्ट मैं उसके बिल्कुल विरोध चा। माझी साहब ने पिछे जो कॉन्फ्रेंस की सी मैनूं बुलाया सी उत्थे भी मैं यह गल कही सी कि मत अपने बच्चों इन रिस्कों च पाओ, लीडर ने थोड़े बच्चों मरवा के अपन रोटियां सेक लेनिया अपना पैसा बना लेना और चुप चुपीते उतो खिसक जाना। यह मैं देखता रहा, मैं अपनी किताब के भी सारिया चीज़ा लिख चुके हैं और उन्होंने नाँ लैके लिख चुके। अज मोर्चा की सियासत नहीं है, अज पॉलिटिक्स की सियासत है। पोलीटिकली तुसी एक कदम अगे रखो थोड़िया मनता मनिया जाएगियाँ, जो तुसी चाहते हो वो मिल जाएगा थोड़ू बनिस्बत के थोड़े च सुहिरता होवे थोड़े च सफाई होवे थोड़े च सच्चाई होवे। गुरु नानक ने एक गल बहुत वड्डी कही जिहड़ी मैं समझदा यूनीक है दुनिया के स्पिरिचुअल इतिहास के विच। सच की गल तो सारे करते रहे हैं लेकिन गुरु नानक ने एक गल सच को बहुत उत्ते लैके गल की है कि सच तो उत्ते सच्चा आचार है। सच बहुत छोटे लैवल की गल आ पर सच्चा जिहड़ा आचार है वह आदमी का इम्तिहान है। मेरी समझ दे विच बतौर स्टूडेंट ऑफ हिस्ट्री बतौर सिखिज़म नूं समझदियां अज डॉक्टर गांधी उस पैरामीटर से उतरते। मैं कोई इन्हां दे मूँह ते नहीं कहिंदा ना मैं इन्हां नूं खुश करन दी कोशिश कर रहा पर मेरी यह असैसमेंट आ जिन्ने बंदियां नूं मैं मिलिया जिहड़े सुहिरद जिहड़े समझदार जिहड़े पंजाब दे हितां लई सोचदे आ और पंजाब दे विच सिंसैरिटी रखदे आ, किसी बंदे ने मैनूं यह गल नहीं कही कि डॉक्टर गांधी विच कोई गुनाह है, डॉक्टर गांधी रिश्वतखोर है, डॉक्टर गांधी प्रॉपर्टी बनाउण वाले आ, असी लुटे गए, पंजाब लुटिया गया। किन्हां ने लुटिया? साढ़े अपने बंदियां ने लुटिया। सरदार प्रताप सिंह कैरू जिसनों कहिंदे ना भी बहुत बड़ा छात्र चीफ मिनिस्टर सी, बड़ी उसने डिवेलपमेंट की, बड़ी उसकी कंट्रीब्यूशन आ, सब तो वध करप्शन उस बंदे ने की सी, दास कमीशन अपॉइंट होया सी, डॉक्टर साहब नूं याद होगा मैं सब कोई चीज़ छड़ी नहीं सी उस बंदे। और जो शुरुआत सी उन्हां दी मिसेस सरदारनी कैरो जिहड़े सी स्कूल दे टीचर सी, प्राइमरी स्कूल दी टीचर सी, भारद्वाज साहब नूं पता है वह साडी उम्र दे आ, और उस स्कूल दी टीचर दे उत्ते इक के उस दास कमीशन दे विच उन्हां ते इल्जाम सी कि उस नूं अपने घरे रखिया उत्ते हाजरी नहीं लाउण दित्ती प्राइमरी स्कूल दी और तनखाह लैंदी रही। मतलब कोई खल खुंजा उस बंदे ने छड्डिया नहीं और अज भी उहदी औलाद सरदार प्रकाश सिंह बादल दा सानीला आदेश प्रताप सिंह कैरों पता नहीं 3800 करोड़ का घपला कर गया हो किहड़ी जिस चीज़ का मिनिस्टर सी सप्लाई मिनिस्टर सीगा। तो मेरा मतलब कहण दा इह आ किवें पंजाब प्रोस्पर करेगा, हर जिहड़ा उसका लीडर है रहनुमा है वो चारे पासे उसनू खाण नू लग्या हुआ और अपने बच्चों उस दे उत्ते इंस्टाल कर दिता। किन्नियां पुश्तां तक तुसीं उन्हां दी झेल झेलदे रहोगे, किन्नी देर तक पंजाब लुटदा रहेगा? जे डॉक्टर साहब ने गल बड़ी एलैबोरेट करके कही है पंजाब गरीब हो गया, पंजाब निर्धन हो गया, पंजाब पावर्टी दे विच चलिया गया, क्यों ना जावे जी पावर्टी ते? जिहड़ा पंजाब दा रहनुमा है, जिहड़ा पंजाब दा बागवान है, जिहड़ी पंजाब दी बाड़ी आ उही खाई जा रही है खेत नूं, तां खेत बचेगा किस तरीके, किवें बचेगा, कित्थों बचेगा? मैनू
ਡਾਕਟਰ ਗਾਂਧੀ ਸਾਹਿਬ ਤੋਂ ਉਮੀਦ ਹੈ ਕਿ ਉਹ ਇਸ ਗੱਲ ਨੂੰ ਫੁਲਫਿਲ ਕਰ ਦੇਣ। ਮੇਰਾ ਕੋਈ ਰਿਸ਼ਤਾ ਨਹੀਂ ਡਾਕਟਰ ਸਾਹਿਬ ਦੇ ਨਾਲ, ਮੇਰਾ ਇੱਕੋ ਇੱਕ ਰਿਸ਼ਤਾ ਕਿ ਮੇਰੀ ਇੱਕ ਉਮੀਦ ਹੈ ਕਿ ਪੰਜਾਬ ਨੂੰ ਬਚਾ ਲੈਣ ਇਹਨਾਂ ਤੋਂ। ਕੋਈ ਸਾਫ਼ ਸੁਥਰਾ, ਮੈਂ ਚਾਰੇ ਪਾਸੇ ਗੇੜੇ ਮਾਰ ਕੇ ਪਰਸਨਲੀ ਦੇਖ ਕੇ ਆਇਆ ਕਿਸ ਤਰੀਕੇ ਦੇ ਨਾਲ ਲਿਫਾਫੇ ਪੱਟਾਂ ਹੇਠ ਰੱਖੇ ਜਾ ਰਹੇ। ਸਭ ਤੋਂ ਪਹਿਲਾਂ ਮੈਂ ਉਸਦਾ ਵਿਰੋਧ ਕੀਤਾ ਟੀ ਵੀ 'ਤੇ ਜਦੋਂ ਮੈਂ ਅੱਖਾਂ ਨਾਲ ਦੇਖ ਕੇ ਆਇਆ। ਹੁਣ ਤਾਂ ਉਹ ਕਾਗਜ਼ 'ਚ ਆ ਗਿਆ, ਸਾਰੀ ਦੁਨੀਆ ਦੇ ਅਖਬਾਰਾਂ 'ਚ ਛਪੀਆਂ ਗੱਲਾਂ। ਸਭ ਤੋਂ ਪਹਿਲਾਂ ਆ ਬੈਠੇ ਜਸ ਟੀ ਵੀ 'ਤੇ, ਮੈਂ ਉਸੇ ਦਿਨ ਆ ਕੇ 6 ਵਜੇ ਬਿਮਾਰ ਸੀ, ਰਾਤ ਨੂੰ ਮੈਂ ਟੁੱਟਿਆ ਹੋਇਆ ਸੀ, ਇਹਨਾਂ ਨੂੰ ਪਤਾ। ਬਾਵਜੂਦ ਇਸ ਗੱਲ ਦੇ ਮੈਨੂੰ, ਮੈਂ ਜਦੋਂ ਆ ਰਿਹਾ ਸੀ ਮੈਨੂੰ ਜਸ ਟੀ ਵੀ ਦਾ ਨਿਊਯਾਰਕ ਤੋਂ ਫੋਨ ਆਇਆ, ਮੈਨੂੰ ਕਹਿੰਦਾ ਡਾਕਟਰ ਸਾਹਿਬ ਤੁਹਾਡੀ ਸੁਬਹਾ 6 ਵਜੇ ਇੰਟਰਵਿਊ ਕਰ। ਮੈਂ ਕਿਹਾ ਮੈਂ ਤਾਂ ਬਹੁਤ ਬੁਰੀ ਤਰ੍ਹਾਂ ਬਿਮਾਰ। ਮੈਨੂੰ ਕਹਿੰਦਾ ਵੀ ਤੁਸੀਂ ਮੈਨੂੰ ਉਸੇ ਵੇਲੇ, ਮੈਂ ਕਿਹਾ ਵੀ ਜੋ ਮੈਂ ਦੇਖ ਕੇ ਆਇਆ ਆਈ ਮਸਟ ਬ੍ਰਿੰਗ ਇਟ ਟੂ ਦੀ ਨੌਲੇਜ ਆਫ ਦਾ ਪੀਪਲ, ਉਹਨਾਂ ਨੂੰ ਦੱਸਣਾ ਮੇਰੀ ਇੱਕ ਮੋਰਲ ਓਬਲੀਗੇਸ਼ਨ ਆ। ਆਈ ਐਮ ਆਂਸਰੇਬਲ ਟੂ ਮਾਈ ਕੌਨਸ਼ੀਅਸ, ਟੂ ਮਾਈ ਮੋਰਲਿਟੀ, ਟੂ ਮਾਈ ਐਥਿਕਸ। 6 ਵਜੇ ਮੈਂ ਟੁੱਟਿਆ ਭੱਜਿਆ ਹੋਇਆ ਉੱਠ ਕੇ, ਮੇਰੀ ਵਾਈਫ ਮੈਨੂੰ ਰੋਕ ਕੇ ਕਿ ਸਾਰਿਆਂ ਨਾਲ ਵਿਰੋਧ ਕਰ ਲੈਣਾ, ਸਾਰੀ ਦੁਨੀਆ ਵੈਰੀ ਬਣਾ ਲੈਣੀ ਹੈ। ਮੈਂ ਕਿਹਾ ਅਸੀਂ ਚੱਲੋ। ਮੈਂ ਉਹਨੂੰ ਜਵਾਬ ਦਿੱਤਾ ਆਪਣੀ ਵਾਈਫ ਨੂੰ, ਮੈਂ ਕਿਹਾ ਗੁਰੂ ਨਾਨਕ ਦਾ ਜਿਹੜਾ ਉਹ ਠੱਗ ਸੀ ਸੱਜਣ, ਉਹਦੇ ਨਾਲ ਕਿਹੜੀ ਜ਼ਮੀਨ ਵੰਡਣੀ ਸੀ, ਕਿਹੜੀ ਜਾਇਦਾਦ ਵੰਡਣੀ ਸੀ, ਕਿਹੜਾ ਰੌਲਾ ਸੀ, ਕਿਹੜਾ ਡਿਸਪਿਊਟ ਸੀ। ਸੱਜਣ ਨਾਂ ਰਖਾ ਕੇ ਕੀ ਕਰਦਾ ਸੀ ਤੁਹਾਨੂੰ ਸਾਰਿਆਂ ਨੂੰ ਪਤਾ, ਮੈਨੂੰ ਦੱਸਣ ਦੀ ਲੋੜ ਨਹੀਂ। ਮੈਂ ਆਪਣੀ ਵਾਈਫ ਨੂੰ ਉਹ ਗੱਲ ਦੱਸੀ, ਮੈਂ ਕਿਹਾ ਆਪਾਂ ਉਸ ਦੇ ਫੋਲੋਅਰ ਹਾਂ, ਵੀ ਮਸਟ ਟੈਲ ਅਰ ਪੀਪਲ ਟੂ ਦੀ ਆਊਟਸਾਈਡ ਵਰਲਡ ਦੈਟ ਵਾਟ ਇਜ਼ ਹੈਪਨਿੰਗ ਐਟ ਦੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਕੀ ਚੀਜ਼ ਹੋ ਰਹੀ ਜਿਹੜੀ ਮੈਂ ਦੇਖ ਕੇ ਆਇਆ ਅੱਖਾਂ। ਮੈਂ ਆਪਣੀਆਂ ਅੱਖਾਂ ਨੂੰ ਕਿਸ ਤਰ੍ਹਾਂ ਝੁਟਾ ਲਾਂ, ਮੈਂ ਆਪਣੀਆਂ ਅੱਖਾਂ ਨੂੰ ਕਿਸ ਤਰ੍ਹਾਂ ਕਹਿ ਦਿਆਂ ਵੀ ਉਹ ਸੀਨ ਮੇਰੇ ਤੋਂ ਦੂਰ ਹੋ ਜਾਵੇ। ਉਸ ਦਿਨ ਤੋਂ ਕੱਲ੍ਹ ਰਾਤ ਤੱਕ, ਅੱਜ ਸੁਬਹਾ ਤੱਕ ਵੀ ਮੇਰੇ 'ਤੇ ਇਤਨਾ ਪ੍ਰੈਸ਼ਰ ਪਿਆ ਫਰੋਮ ਆਲ ਸਾਈਡਸ, ਫਰੋਮ ਆਲ ਕੋਰਨਰਸ, ਬਸ ਕਰੋ, ਬੰਦ ਕਰੋ, ਇੱਧਰ ਨਾ ਜਾਓ, ਇੱਧਰ ਨੂੰ ਆ ਜਾਓ, ਐਂ ਕਰ ਲਓ, ਵੋ ਕਰ ਲਓ। ਮੈਂ ਕਿਹਾ ਨੋ, ਆਈ ਹੈਵ ਡਿਸਾਈਡਿਡ ਐਂਡ ਆਈ ਹੈਵ ਸੀਨ ਐਂਡ ਆਈ ਹੈਵ ਵਿਜੂਲਾਈਜ਼ਡ ਐਂਡ ਆਈ ਹੈਵ ਰੀਅਲਾਈਜ਼ਡ ਐਂਡ ਆਈ ਹੈਵ ਡਿਸਾਈਡਿਡ, ਸੋ ਦਿਸ ਇਜ਼ ਮਾਈ ਡਿਸੀਜ਼ਨ। ਆਈ ਬਿਲੀਵ ਯੂ ਵੁੱਡ ਐਕਸੈਪਟ ਦੈਟ ਐਂਡ ਯੂ ਵੁੱਡ ਐਪਰੀਸ਼ੀਏਟ ਦੈਟ। ਥੈਂਕ ਯੂ ਵੈਰੀ ਮੱਚ, ਗੋਡ ਬਲੈਸ ਯੂ।